ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਰ ਹਰ ਜਾਨਕਾ ਮਾਲ ਖਜ਼ੀਨਾ, ਹਰ ਧਨ ਜਾਨਕਾ ਆਪ ਪ੍ਰਭ ਦੀਨਾ, ਹਰ ਹਰ ਜਾਨਕਾ ਓਟ ਸਤਾਣੀ, ਹਰ ਪ੍ਰਤਾਪ ਜਨ ਅਵਰ ਨ ਜਾਣੀ, ਓਤ ਪੋਤ ਜਨ ਹਰ ਰਸ ਰਾਤੇ, ਸੁਨ ਸਮਾਧ ਨਾਮ ਰਸ ਮਾਤੇ, ਮਾਤੇ ਕਸ ਕੇ ਬੋਲੋ, ਆਠ ਪਹਿਰ ਜਨ ਹਰ ਹਰ ਜਪੈ, ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਵਿਸਰਾਮ ਧਿਆਨ ਨਾਲ ਲਾਉਣਾ, ਹਰ ਕਾ ਭਗਤ ਪ੍ਰਗਟ, ਇੱਥੇ ਵਿਸਰਾਮ ਲਾ ਦੇਣਾ, ਨਹੀਂ ਛਪੈ, ਪ੍ਰਗਟ ਤੋਂ ਪਹਿਲਾਂ ਥੋੜੀ ਜੀ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਹਰ ਕੀ ਭਗਤ ਮੁਕਤ ਬਹੁ ਕਰੇ, ਨਾਨਕ ਜਨ ਸੰਗ ਕੇਤੇ ਤਰੇ, ਪਾਰ ਜਾਤ ਇਹੋ ਹਰ ਕੋ ਨਾਮ, ਕਾਮ ਧੇਨ ਹਰ ਹਰ ਗੁਣ ਗਾਮ, ਸਭ ਤੇ ਉਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ, ਨਾਮ ਕੀ ਮਹਿਮਾ ਸੰਤ ਰਿਦ ਵਸੈ, ਨਾਮ ਕੀ ਮਹਿਮਾ ਸੰਤ ਰਿਦ ਵਸੈ, ਸੰਤ ਪ੍ਰਤਾਪ ਦੁਰਤ ਸਭ ਨਸੈ, ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ, ਨਾਮ ਤੁਲ ਕਛ ਅਵਰ ਨ ਹੋਇ, ਨਾਨਕ ਗੁਰਮੁਖ ਨਾਮ ਪਾਵੈ ਜਨ ਕੋਇ। ਸਲੋਕ ਨਾਨਕ ਗੁਰਮੁਖ, ਇੱਥੇ ਵਿਸਰਾਮ ਲਾ ਦੋ, ਨਾਮ ਪਾਵੈ ਜਨ ਕੋਇ। ਸਲੋਕ ਬਹੁ ਸ਼ਾਸਤਰ ਬਹੁ ਸਿਮ੍ਰਿਤੀ, ਪੇਖੇ ਸਰਬ ਢਡੋਲ। ਬਹੁ ਸ਼ਾਸਤਰ, ਇੱਥੇ ਠਮਕ ਲਾ ਦੇਣੀ ਹੈ, ਬਹੁ ਸਿਮ੍ਰਿਤੀ, ਇਹ ਮੰਮੇ ਦੀ ਜਿਹੜੀ ਸਿਹਾਰੀ ਆ ਰਾਰੇ ਨੂੰ ਲੱਗ ਜਾਣੀ ਹੈ, ਸੇਮ ਬੋਲ ਕੇ ਨਾ ਰੀਤੀ ਉਚਾਰਨ ਕਰ ਦੇਣਾ, ਸਿਮ੍ਰਿਤੀ। ਪੇਖੇ ਸਰਬ ਢਡੋਲ, ਢੱਡੇ ਦੋਵੇਂ ਬੋਲਨੇ ਹਨ, ਇੱਕ ਡੱਡਾ ਨੀ ਵਿੱਚ ਬੋਲ ਦੇਣਾ। ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ, ਇਹ ਪੂਜਸ ਪਾਠ ਕਰਨਾ, ਨਾਮ ਦੇ ਤੁਲ ਪੁੱਜ ਨਹੀਂ ਸਕਦੇ, ਕੱਸ ਕੇ ਬੋਲਣਾ, ਪੂਜਸ ਨਹੀਂ ਕਹਿਣਾ। ਨਾਨਕ ਪਾਤੇ ਯਮਕ ਲਾ ਦੇਣੀ ਹੈ, ਨਾਨਕ ਨਾਮ ਅਮੋਲ। ਅਸ਼ਟਪਦੀ ਜਾਪ ਤਾਪ ਗਿਆਨ ਸਭ ਧਿਆਨ, ਖਾਟ ਸ਼ਾਸਤਰ ਸਿਮ੍ਰਿਤ ਵਖਿਆਨ, ਖਾਟ ਪੂਲਾ ਹੀ ਉਚਾਰਨ ਕਰਨਾ। ਯੋਗ ਅਭਿਆਸ ਕਰਮ ਧਰਮ ਕਿਰਿਆ, ਇਹ ਧਰਮ ਉਚਾਰਨ ਕਰਨਾ, ਧਰਮ ਨਹੀਂ ਕਹਿਣਾ ਰਾਰਾ ਪੂਰਾ ਲਾ ਕੇ। ਸਗਲ ਤਿਆਗ ਬਾਨ ਮੱਧੇ ਫਿਰਿਆ, ਅਨੇਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹੋਮੇ ਬਹੁ ਰਤਨਾ, ਇਹ ਵੀ ਪਾਠ ਹੋਮੇ ਲਾਂ ਦੇ ਨਾਲ ਹੀ ਉਚਾਰਨ ਕਰਨਾ, ਆਮ ਹੋਮੈ ਕਹਿ ਜਾਂਦੇ। ਸਰੀਰ ਕਟਾਏ ਹੋਮੈ ਕਰ ਰਾਤੀ, ਇੱਥੇ ਹੋਮੈ, ਇਸ ਨੂੰ ਹੋ ਊੜਾ ਨਹੀਂ ਵਿੱਚ ਲਾਉਣਾ, ਹੋਮੈ ਉਚਾਰਨ ਕਰਨਾ ਧਿਆਨ ਦੇ ਨਾਲ। ਸਰੀਰ ਕਟਾਏ ਹੋਮੈ ਕਰ ਰਾਤੀ, ਵਰਤ ਨੇਮ ਕਰੈ ਬਹੁ ਭਾਤੀ, ਨਹੀਂ ਤੁਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇੱਕ ਬਾਰ, ਨੌ ਖੰਡ ਪ੍ਰਿਥਵੀ ਫਿਰੈ ਚਿਰ ਜੀਵੈ, ਮਹਾ ਉਦਾਸ ਤਪੀਸਰ ਥੀਵੈ। ਤਪੀਸਰ ਪਦ ਜਿਹੜਾ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ।
ਅਗਨ ਮਾਹਿ ਹੋਮਤ ਪ੍ਰਾਨ ਕਨਿਕ ਅਸਵ ਹੈਵਰ ਭੂਮ ਦਾਨ ਨਿਓਲੀ ਨਿਓਲੀ ਕਰਮ ਕਰੈ ਬਹੁ ਆਸਨ ਜੈਨ ਮਾਰਗ ਸੰਜਮ ਆਤ ਸਾਧਨ ਨਿਮਖ ਨਿਮਖ ਕਰ ਸਰੀਰ ਕਟਾਵੈ ਤੋ ਭੀ ਹੋਮੈ ਮੈਲ ਨਾ ਜਾਵੈ ਤੋ ਭੀ ਇੱਥੇ ਵਿਸਰਾਮ ਲਾ ਦੇਣਾ ਹੋਮੈ ਮੈਲ ਇੱਥੇ ਠਮਕ ਲਾ ਦੇਣੀ ਹੈ ਨਾ ਜਾਵੈ ਹਰ ਕੇ ਨਾਮ ਸੰਸਰ ਕਛ ਨਾਹਿ ਨਾਨਕ ਗੁਰਮੁਖ ਨਾਮ ਜਪਤ ਗਾਤ ਪਾਹਿ ਹਾਂਜੀ ਨਾਨਕ ਪਾਤੀ ਯਮਕ ਲਾ ਦੂ ਨਾਨਕ ਗੁਰਮੁਖ ਨਾਮ ਜਪਤ ਗਤ ਪਾਹਿ ਮਨ ਕਾਮਨਾ ਤੀਰਥ ਦੇਹ ਛੁਟੈ ਗਰਭ ਗੁਮਾਨ ਨਾ ਮਨ ਤੇ ਹੁਟੈ ਸੋਚ ਕਰੈ ਦਿਨਸ ਅਰ ਰਾਤ ਮਨ ਕੀ ਮੈਲ ਨਾ ਤਾਨ ਤੇ ਜਾਤ ਇਸ ਦੇਹੀ ਕਉ ਬਹੁ ਸਾਧਨਾ ਕਰੈ ਕਿ ਸਾਧਨਾ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ ਸਾਧਨਾ ਨੀ ਮਨ ਤੇ ਕਬਹੂ ਨ ਬਿਖਿਆ ਟਰੈ ਜਲ ਧੂਵੈ ਜਲ ਧੂਵੈ ਬਹੁ ਦੇਹ ਅਨੀਤ ਸੁਧ ਕਹਾ ਹੋਏ ਕਾਚੀ ਭੀਤ ਮਨ ਹਰ ਕੇ ਨਾਮ ਕੀ ਮਹਿਮਾ ਊਚ ਨਾਨਕ ਨਾਮ ਉਧਰੇ ਪਤਿਤ ਬਹੁ ਮੂਚ ਬਹੁਤ ਸਿਆਣਪ ਜਾਮ ਕਾ ਭਉ ਵਿਆਪੈ ਅਨਿਕ ਜਤਨ ਕਰ ਤ੍ਰਿਸ਼ਨ ਨਾ ਤ੍ਰਾਪੈ ਭੇਖ ਅਨੇਕ ਅਗਨ ਨਹੀਂ ਬੁਝੈ ਕੂਟ ਉਪਾਵ ਦਰਗਹ ਨਹੀਂ ਸਿੱਜੈ ਬੁਝੈ ਭੋਲਾ ਬੋਲਣਾ ਸਿੱਜੈ ਕਸਕੀ ਛੂਟਸ ਨਾਹੀ ਊਬ ਪਿਆਲ ਮੋਹ ਵਿਆਪੈ ਮਾਇਆ ਜਾਲ ਅਵਰ ਕਰਤੂਤ ਸਗਲੀ ਜਮ ਡਾਨੈ ਗੋਵਿੰਦ ਭਜਨ ਬਿਨ ਤਿਲ ਨਹੀਂ ਮਾਨੈ ਹਰ ਕਾ ਨਾਮ ਜਪਤ ਦੁਖ ਜਾਏ ਨਾਨਕ ਬੋਲੈ ਸਹਿਜ ਸੁਭਾਏ ਹਰ ਪਦਾਰਥ ਜੇ ਕੋ ਮਾਗੈ ਇਹ ਜੇ ਤੇ ਯਮਕ ਲਾ ਦੇਣੀ ਹੈ ਜੇ ਕੋ ਮਾਗੈ ਜੇ ਕੋ ਇਕੱਠਾ ਨਹੀਂ ਕਹਿਣਾ ਸਾਧ ਜਨਾ ਕੀ ਸੇਵਾ ਲਾਗੈ ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਹਿਰਦੈ ਸਾਧ ਗਾਵੈ ਜੇ ਕੋ ਆਪਣੀ ਸੋਭਾ ਲੋਰੈ ਸਾਧ ਸੰਗ ਇਹ ਹਉਮੈ ਛੋਰੈ ਜੇ ਕੋ ਜਨਮ ਮਰਨ ਤੇ ਡਰੈ ਸਾਧ ਜਨਾ ਕੀ ਸਰਣੀ ਪਰੈ ਜਿਸ ਜਨ ਕਉ ਪ੍ਰਭ ਦਰਸ ਪਿਆਸਾ ਨਾਨਕ ਤਾਕੈ ਬਲ ਬਲ ਜਾਸਾ ਸਗਲ ਪੁਰਖ ਮਹਿ ਪੁਰਖ ਪ੍ਰਧਾਨ ਸਾਧ ਸੰਗ ਜਾ ਕਾ ਮਿਟੈ ਅਭਿਮਾਨ ਆਪਸ ਕਉ ਜੋ ਜਾਣੈ ਨੀਚਾ ਸੋ ਗਨੀਐ ਸਭ ਤੇ ਉੱਚਾ ਜਾ ਕਾ ਮਨ ਹੋਏ ਸਗਲ ਕੀ ਰੀਨਾ ਹਰ ਹਰ ਨਾਮ ਤਿੰਨ ਘੱਟ ਘੱਟ ਚੀਨਾ ਮਨ ਅਪੁਨੇ ਤੇ ਬੁਰਾ ਮਿਟਾਨਾ ਪੇਖੈ ਸਗਲ ਸ੍ਰਿਸ਼ਟ ਸਾਜਨਾ ਪੇਖੈ ਸਗਲ ਸ੍ਰਿਸ਼ਟ ਇੱਥੇ ਵਿਸਰਾਮ ਲਾ ਦੇਣਾ ਸਾਜਨਾ ਕਸਕੀ ਬੋਲਣਾ
ਸੁਖ ਦੁਖ ਜਨ ਸਮ ਦ੍ਰਿਸ਼ਟਿਤਾ ਨਾਨਕ ਪਾਪ ਪੁੰਨ ਨਹੀਂ ਲਿਪਾ ਨਿਰਧਨ ਕਉ ਧਨ ਤੇਰੋ ਨਾਵ ਨਿਥਾਵੇ ਕਉ ਨਾਵ ਤੇਰਾ ਥਾਉ ਨਿਥਾਵੇ ਕਉ ਇੱਥੇ ਵਿਸਰਾਮ ਨਾਵ ਤੇਰਾ ਇੱਥੇ ਠਮਕ ਲਾ ਦਿੰਦੀ ਹੈ ਥਾਵ ਨਿਮਾਨੇ ਕਉ ਪ੍ਰਭ ਤੇਰੋ ਮਾਨ ਨਿਮਾਨੇ ਕਉ ਇੱਥੇ ਵਿਸਰਾਮ ਪ੍ਰਭ ਇੱਥੇ ਯਮਕ ਲਾ ਦਿੰਦੀ ਹੈ ਤੇਰੋ ਮਾਨ ਸਗਲ ਘਟਾ ਕਉ ਦੇਵਹੁ ਦਾਨ ਕਰਨ ਕਰਾਵਨ ਹਾਰ ਸੁਆਮੀ ਸਗਲ ਘਟਾ ਕੇ ਅੰਤਰ ਜਾਮੀ ਆਪਣੀ ਗਤ ਮਿਤ ਜਾਨਹੁ ਆਪੇ ਆਪਣ ਸੰਗ ਆਪ ਪ੍ਰਭ ਰਾਤੇ ਤੁਮਰੀ ਉਸਤਤ ਤੁਮ ਤੇ ਹੋਏ ਇਹ ਤੁਮਰੀ ਹਲੰਤ ਲੱਗਿਆ ਹੋਇਆ ਉਚਾਰਨ ਕਰਨਾ ਤੁਮਰੀ ਉਸਤਤ ਇੱਥੇ ਵਿਸਰਾਮ ਹੈ ਤੁਮ ਤੇ ਇਕੱਠਾ ਨਹੀਂ ਕਹਿ ਦੇਣਾ ਤੁਮ ਤੇ ਇੱਥੇ ਠਮਕ ਲਾ ਦੇਣੀ ਹੈ ਹੋਏ ਨਾਨਕ ਅਵਰ ਨਾ ਜਾਨਸ ਕੋਏ ਸਰਬ ਧਰਮ ਮਹਿ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ ਸਗਲ ਕਿਰਿਆ ਮਹਿ ਉਤਮ ਕਿਰਿਆ ਪਹਿਲਾਂ ਕਿਰਿਆ ਉਚਾਰਨ ਕਰਨਾ ਦੂਜਾ ਕਿਰਿਆ ਉਚਾਰਨ ਕਰਨਾ ਸਾਧ ਸੰਗ ਦੁਰਮਤ ਮਲ ਹਿਰਿਆ ਸਗਲ ਉਦਮ ਮਹਿ ਉਦਮ ਭਲਾ ਹਰ ਕਾ ਨਾਮ ਜਪਹੁ ਜੀ ਸਦਾ ਸਗਲ ਬਾਨੀ ਮਹਿ ਅੰਮ੍ਰਿਤ ਬਾਨੀ ਹਰ ਕੋ ਜਸ ਸੁਨ ਰਸਨ ਬਖਾਨੀ ਸਗਲ ਥਾਨ ਤੇ ਉਹ ਉਤਮ ਥਾਨ ਨਾਨਕ ਜਿਹ ਘਟ ਵਸੈ ਹਰ ਨਾਮ ਇਸਨੂੰ ਹਰ ਨਾਮ ਇਕੱਠਾ ਨਹੀਂ ਕਹਿ ਦੇਣਾ ਵੱਖਰਾ ਹੀ ਬੋਲਣਾ ਹਰ ਨਾਮ ਸਲੋਕ ਨਿਰਗੁਣਿਆਰ ਇਆਨਿਆ ਨਿਰਗੁਣਿਆਰ ਨਹੀਂ ਕਹਿਣਾ ਨਿਰਗੁਣਿਆਰ ਨੰਨੇ ਦੀ ਬਿਹਾਰੀ ਜਿਹੜੀ ਹੈ ਦੀਰਘ ਲਾ ਕੇ ਬੋਲਣੀ ਆਮ ਨਿਰਗੁਣਿਆਰ ਹੀ ਕਹਿ ਜਾਂਦੀ ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ ਸੋ ਪ੍ਰਭ ਸਦਾ ਸਮਾਲ ਜਿਨ ਕੀਆ ਤਿਸ ਚੀਤ ਰੱਖ ਨਾਨਕ ਨਿਭਹੀ ਨਾਲ ਅਸ਼ਟਪਦੀ ਰਮਈਆ ਕੇ ਗੁਣ ਚੇਤ ਪਰਾਨੀ ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ ਜਿਨ ਤੂੰ ਸਾਜ ਸਵਾਰ ਸਿਗਾਰਿਆ ਗਰਭ ਅਗਨ ਮਹਿ ਜਿਨਹ ਉਬਾਰਿਆ ਬਾਰ ਵਿਵਸਥਾ ਤੁਝ ਪਿਆਰਾ ਦੂਧ ਬਾਰ ਵਿਵਸਥਾ ਉਚਾਰਨ ਕਰਨਾ ਬੱਬੇ ਤੂੰ ਚੱਕ ਕੇ ਬੱਬੇ ਦੋਵੇਂ ਨੀ ਬੋਲਦੇ ਨੇ ਵਿਵਸਥਾ ਨੀ ਕਹਿਣਾ ਇਹ ਵਿੱਚ ਵਾਹਵਾ ਵੀ ਹੈਗਾ ਵਿਵਸਥਾ ਬਾਰ ਵਿਵਸਥਾ ਤੁਝ ਹੈ ਪਿਆਰਾ ਦੂਧ ਭਰ ਜੋਬਨ ਭੋਜਨ ਸੁਖ ਸੂਦ ਸੁਖ ਪੋਲਾ ਹੀ ਬੋਲ ਬਿਰਧ ਭਇਆ ਉਪਰ ਸਾਕ ਸੈਨ ਮੁਖ ਅਪਿਆਉ ਬੈਠ ਕਉ ਦੈਨ ਇਹ ਨਿਰਗੁਣ ਗੁਣ ਕਛੂ ਨ ਬੁਝੈ ਪਾਠ ਇਹ ਪਾਠ ਪੁਰਾਤਨ ਸਰੂਪਾਂ ਚ ਸ਼ੁੱਧ ਪਾਠ ਹੈ ਨਵੀਨ ਜਿਹੜੀਆਂ ਪੋਥੀਆਂ ਨੇ ਉਹਦੇ ਚ ਔਂਕੜ ਛਪ ਗਿਆ ਹੈ ਪਰ ਪੁਰਾਤਨ ਸਰੂਪਾਂ ਚ ਪਾਠ ਇਹ ਹੈ ਇਹ ਨਿਰਗੁਣ ਗੁਣ ਕਛੂ ਨਾ ਬੁਝੈ ਬਖਸ ਲੇ ਹੋ ਤਉ ਨਾਨਕ ਸੀਜੈ ਵਾਹਿਗੁਰੂ ਜੀ ਕਾ ਖਾਲਸਾ
ਵਾਹਿਗੁਰੂ ਜੀ ਕੀ ਫਤਿਹ।